ਲੇਟ ਸਵੇਰ ਫੀਸਾਂ ਇਹਨਾਂ ਨੇ ਅਸੈਪਟ ਕੀਤੀਆਂ ਸਨ ਤੇ ਹਾਂਜੀ ਬਿਲਕੁਲ ਬਿਲਕੁਲ ਫਸਟ ਲੈਣੀਆਂ ਜੀ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਭਈ ਅਸੀਂ ਤਕਰੀਬਨ ਹੁਣ ਤੱਕ ਲਗਾਤਾਰ ਪਿਛਲੇ 4-5 ਸਾਲ ਤੋਂ ਅਸੀਂ ਬੱਚੇ ਜਿਹੜੇ ਆ ਮੈਰਿਟ 'ਤੇ ਸਾਡੇ ਪਰਮਾਤਮਾ ਦੀ ਕਿਰਪਾ ਨਾਲ ਆ ਰਹੇ ਨੇ ਤਾਂ ਪਿਛਲੀ ਵਾਰ ਇੱਕ ਵਾਰ ਅਸੀਂ 50 ਮੈਰਿਟਾਂ ਲੈ ਕੇ ਰਿਕਾਰਡ ਤੋੜਿਆ ਸੀਗਾ ਅਤੇ ਇਸ ਵਾਰ ਜਿਹੜਾ ਪੰਜਾਬ 'ਚੋਂ ਬੱਚਾ ਫਸਟ ਵੀ ਸਾਡਾ ਅਤੇ ਸੈਕਿੰਡ ਵੀ ਸਾਡਾ ਤਾਂ ਇਹ ਉਸ ਦੀ ਕਿਰਪਾ ਅਤੇ ਸਾਡੀ ਟੀਮ ਦਾ ਅਤੇ ਪੇਰੈਂਟਸ ਦੇ ਕੋਪਰੇਸ਼ਨ ਦਾ ਸਦਕਾ ਅਤੇ ਇਹ ਸਾਰਾ ਕੁਛ ਉਸ ਵਿੱਚ ਹੋ ਸਕਿਆ ਸੋ ਮੈਂ ਇਸ ਗੱਲ 'ਤੇ ਸਾਰੇ ਪੇਰੈਂਟਸ ਨੂੰ ਵਧਾਈ ਦਿੰਦਾ ਅਤੇ ਆਪਣੇ ਸਟਾਫ ਨੂੰ ਵੀ ਮੁਬਾਰਕਬਾਦ ਦਿੰਦਾ ਅਤੇ ਮੈਂ ਚਾਹੁੰਦਾ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਸਾਡੇ ਕੋਲ 2 ਬੱਚੇ ਜਿਹੜੇ ਪੰਜਾਬ 'ਚੋਂ ਫਸਟ ਆਇਆ ਪੂਜਾ ਜੋਸ਼ੀ ਹੈ ਉਹਨੇ 98% ਮਾਰਕਸ ਲਏ ਨੇ ਅਤੇ ਵਿਵੇਕ ਰਾਜਪੂਤ ਹੈ ਜਿਹੜਾ ਪੰਜਾਬ 'ਚੋਂ ਸੈਕਿੰਡ ਆਇਆ ਤਾਂ ਉਸ ਦੇ ਹੈਗੇ ਨੇ 97.5 ਬਹੁਤ ਖੁਸ਼ੀ ਅੰਤ ਤੱਕ ਦੁੱਖ ਤੇ ਬਹੁਤ ਰੋਏ ਆ ਲੇਕਿਨ ਇਹ ਕਿਸੇ ਨੂੰ ਨਸੀਬ ਆਉਂਦੇ ਆ ਪਰਮਾਤਮਾ ਨੇ ਸਾਡੀ ਮਿਹਨਤ ਅੱਜ ਸਫਲ ਕਰ ਦਿੱਤੀ ਅਸੀਂ ਇੱਥੋਂ ਤੱਕ ਪੜ੍ਹਾਈ ਦੇ ਵਿੱਚ ਕਿਸ ਤਰ੍ਹਾਂ ਦਾ ਸਹਿਯੋਗ ਰਿਹਾ ਤੁਹਾਡਾ ਬਸ ਜੀ ਇਹਨਾਂ ਨੂੰ ਵੱਧ ਤੋਂ ਵੱਧ ਅਸੀਂ ਦੇਣ ਦੀ ਫੈਸਿਲਿਟੀ ਦਿੱਤੀ ਆ ਵੀ ਕੋਸ਼ਿਸ਼ ਕੀਤੀ ਆ ਵੀ ਇਹਨਾਂ ਨੂੰ ਘਰ 'ਚ ਵੀ ਪੜ੍ਹਾਈ ਦਾ ਮਾਹੌਲ ਦਿੱਤਾ ਜਾਵੇ ਔਰ ਸਕੂਲ ਦਾ ਜਿੱਦਾਂ ਇਹਨਾਂ ਨੇ ਸਕੂਲ ਵਾਲਿਆਂ ਨੇ ਕਿਹਾ ਸੀ ਉਦਾਂ ਹੀ ਇਹਨਾਂ ਦੇ ਨਾਲ ਚ ਮਿਲ ਕੇ ਚੱਲੇ ਬਹੁਤ ਅੱਛਾ ਲੱਗ ਰਿਹਾ ਹੈ ਇਸਮੇ ਸਭੀ ਨੇ ਮਦਦ ਕੀ ਹੈ ਮੇਰੇ ਕਿਲੀ ਕੀ ਮੈਰਿਜ ਦੀ ਸਕੂਲ ਵਾਲੇ ਵੀ ਮੇਰੇ ਪੇਰੈਂਟਸ ਦਾ ਵੀ ਸਾਥ ਰਹੇ ਸੀ ਅੱਛਾ ਬਹੁਤ ਕੈਸੇ ਆਪਕੋ ਤੋ ਤਾਂ ਰਿਜ਼ਲਟ ਆਣਾ ਹੈ ਨਹੀਂ ਰਿਜ਼ਲਟ ਕੇ ਬਾਰੇ ਮੈਂ ਬਿਲਕੁਲ ਨਹੀਂ ਮੰਨਤਾ ਕਰ ਪਾਣਾ ਹੈ ਮੈਂ ਤਾਂ ਸ਼ੌਕ ਹੋ ਗਈ ਤੇ ਜੋ ਮੈਨੂੰ ਪਤਾ ਚਲਾ ਫਸਟ ਆਈ ਹੂੰ ਮਤਲਬ ਬਹੁਤ ਅੱਛਾ ਲੱਗ ਰਿਹਾ ਹੈ ਇਸ ਸਮੇਂ ਸਭ ਤੋਂ ਮੰਮਾ ਪਾਪਾ ਥੇ ਸਭ ਸਾਥ ਥੇ ਸਭ ਕੇ ਸਾਥ ਖੁਸ਼ੀ ਮਨਾਈ ਆਪਣੀ ਔਰ ਘਰ ਪੇ ਫਿਰ ਬਾਅਦ ਨਹੀਂ ਆਉਂਦਾ ਹੈ ਔਰ ਅੱਛਾ ਲੱਗ ਰਿਹਾ ਹੈ ਆਪ ਕਹਾਂ ਪੇ ਥੇ ਤੋ ਪਤਾ ਚਲਾ ਆਪਕੋ ਰਿਜ਼ਲਟ ਆ ਰਿਹਾ ਹੈ ਤਾਂ ਮੈਂ ਘਰ ਪੇ ਹੀ ਥੀ ਜਬ ਰਿਜ਼ਲਟ ਆਇਆ ਥਾ ਔਰ ਪਤਾ ਨਹੀਂ ਥਾ ਇਤਨਾ ਅੱਛਾ ਰਿਜ਼ਲਟ ਆ ਜਾਏਗਾ ਬਹੁਤ ਅੱਛਾ ਹੈ ਤੋ ਬਹੁਤ ਅੱਛਾ ਲੱਗ ਰਿਹਾ ਹੈ ਇਸ ਸਮੇਂ ਤੋ ਆਗੇ ਕੀ ਕੀ ਪਲਾਨ ਹੈ ਆਗੇ ਸੋਚ ਰਹੀ ਹੂੰ ਕਿ ਲਾਇਰ ਬਣਨ ਦੇ ਬਾਰੇ ਮੈਂ तो लॉयर बनूंगी उसके बाद आगे जज तक जाने की जब पेपर दे रहे थे जब पढ़ाई कर रहे थे प्लस टू की तो दिक्कत नहीं कुछ किस तरह की प्रॉब्लम नहीं ऐसे कुछ नहीं था सबने सपोर्ट दिया अपना पूरा कोई वैसे नहीं कि भेदभाव किया हो लड़के और लड़कियों में सबने साथ दिया था पेरेंट्स ने भी स्कूल वालों ने भी बहुत मेहनत करवाई थी सबने अच्छा साथ दिया क्रेडिट सभी को जाता है मेरे अकेला के अकेले का नहीं है तो सबने साथ दिया तो मेरा अच्छा रिजल्ट आ गया बेटी का रिजल्ट आया पूरे पंजाब में फर्स्ट कैसा लगा बहुत अच्छा अच्छा लगा बहुत क्या काम क्या करते हैं इसके पिताजी मंदिर में रहते पंडित जी हाँ जी पंडित पुजारी हाँ जी तो कैसा लग रहा है फर्स्ट टाइम बहुत अच्छा लग रहा है बहुत ज्यादा सारे बच्चों में ये फर्स्ट आए अच्छा लग रहा है तो कैसे पढ़ाई कैसे करती थी जैसे प्लस पढ़ाई भी ठीक कर रही थी अभी तो फिर पास हुई नंबर सबसे घर पे कैसे होता था आप कैसे साथ देते थे घर पे कैसे घर पे साथ ही है हमें पंजाबी नहीं आती इंग्लिश नहीं आती गांव के रहने वाले हैं फिर बच्चों के अपने आप मेहनत है कर लिया हमने पास तो पढ़ाई में कोई दिक्कत नहीं आई जैसे फाइनेंशियल पे प्रॉब्लम जैसे किस वक्त पैसे में कोई प्रॉब्लम आई हो नहीं नहीं ठीक हुआ सब कुछ भगवान की दया से अभी खुशी है तो आगे की क्या प्लानिंग है बेटे को अब जो इसकी मर्जी होगी पंजाब में कैसी खुशी हो रही है बहुत बहुत बढ़िया लग रहा है बहुत बढ़िया लग रहा है अच्छा किस तरह की मेहनत किस तरह की रही ਤੁਹਾਡੇ ਵੱਲੋਂ ਕੀ ਸਹਿਯੋਗ ਰਿਹਾ ਸਾਡੇ ਵੱਲੋਂ ਇਹ ਸਹਿਯੋਗ ਰਿਹਾ ਜੀ ਅਸੀਂ ਉਹਦੇ ਨੂੰ ਜੋ ਵੀ ਸਟੱਡੀ ਮਟੀਰੀਅਲ ਚਾਹੀਦਾ ਸੀ ਅਸੀਂ ਉਹਨੂੰ ਹਰੇਕ ਤਰ੍ਹਾਂ ਦਾ ਜੋ ਉਹਨੇ ਰਿਕੁਆਇਰਮੈਂਟ ਦੱਸੀ ਅਸੀਂ ਪੂਰੀ ਕੀਤੀ ਔਰ ਉਹਨੇ ਆਪਣੀ ਸੈਲਫ ਸਟੱਡੀ ਦੇ ਨਾਲ ਆਪਣੇ ਪੂਰੀ ਮਿਹਨਤ ਨਾਲ ਦਿਲ ਲਾ ਕੇ ਪੜ੍ਹ ਕੇ ਅੱਜ ਇਹ ਮੁਕਾਮ ਹਾਸਲ ਕੀਤਾ ਜੇ ਖੇਡਾਂ ਦੀ ਗੱਲ ਕਰੀਏ ਜੀ ਖੇਡ ਸਪੋਰਟਸ ਕੋਟੇ ਦੇ ਵਿੱਚ ਆਏ ਤੇ ਸਪੋਰਟਸ ਕੋਟੇ ਦੇ ਵਿੱਚ ਇਹਨਾਂ ਨੂੰ ਕਿਹੜੀ ਖੇਡ ਪਸੰਦ ਸੀਗੀ ਸਪੋਰਟਸ ਦੇ ਵਿੱਚ ਓਵਰਆਲ ਸਭ ਨੂੰ ਹੀ ਪਸੰਦ ਕਰਦੇ ਆ ਕੋਈ ਐਂ ਇੱਕ ਪਾਰਟੀਕੂਲਰ ਗੇਮ ਨਹੀਂ ਹੈ ਆਲਰੇਡੀ ਉਹ ਮਤਲਬ ਤਕਰੀਬਨ ਸਭ ਨੂੰ ਪਸੰਦ ਕਰਦੇ ਆ ਸਭ ਨੂੰ ਅੱਛਾ ਸਮਝਦੇ ਆ